ਲੋਕ ਜਿਨ੍ਹਾਂ ਨੂੰ ਇਮਾਮ ਮੰਨਦੇ ਨੇ ਉਹ ਸਾਰੇ ਸਾਡੇ ਛੇਵੇਂ ਇਮਾਮ ਦੇ ਜਾਂ ਸ਼ਾਗਿਰਦ ਹਨ ਜਾਂ ਸ਼ਾਗਿਰਦਾਂ ਦੇ ਵੀ ਸ਼ਾਗਿਰਦ। ਮੈਂ ਤੁਹਾਨੂੰ ਦੱਸ ਦਿੰਦਾ, ਦੁਆ ਦਿੰਦਾ, ਦੱਸ ਦਿੰਦਾ, ਸਾਰੇ ਸਾਡੇ ਛੇਵੇਂ ਇਮਾਮ ਦੇ ਜਾਂ ਸ਼ਾਗਿਰਦ ਹਨ, ਸ਼ਾਗਿਰਦਾਂ ਦੇ ਵੀ ਸ਼ਾਗਿਰਦ ਹਨ। ਜਾਬਿਰ ਇਬਨ ਹਯਾਮ ਕਰਸਟੀ ਦਾ ਇਮਾਮ ਹੈ, ਲੋਕ ਮੰਨਦੇ ਸਾਡੇ ਛੇਵੇਂ ਇਮਾਮ ਦਾ ਸ਼ਾਗਿਰਦ ਹੈ। ਹਜ਼ਰਤ ਅਬੂ ਹਨੀਫਾ ਹਨਫੀ ਮਜ਼ਹਬ ਦਾ ਬਾਨੀ ਹੈ, ਸਾਡੇ ਛੇਵੇਂ ਇਮਾਮ ਦਾ ਸ਼ਾਗਿਰਦ ਹੈ। ਇਹਨਾਂ ਦੋ ਸ਼ਾਗਿਰਦਾਂ ਦਾ ਮੈਂ ਨਾਂ ਚਾਹੇ ਹਲਕੀ ਜਿਹੀ ਹਲਕੀ ਜਿਹੀ ਤੁਹਾਡੀ ਤਰਫੋਂ ਮੈਂ ਇੰਨਾ ਪਜ਼ੀਰਾਈ ਮਿਲੀ, ਹਲਕੀ ਜਿਹੀ ਚਿਹਰੇ 'ਤੇ ਰੌਣਕ ਨਹੀਂ ਆਈ, ਹਲਕੀ ਜਿਹੀ ਪਜ਼ੀਰਾਈ ਮਿਲੀ। ਤ੍ਰੀਏ ਸ਼ਾਗਿਰਦ ਦਾ ਨਾਲ ਚਾਹਨਾ ਫਿਜ਼ਾ ਜੰਨਤ ਬਣੇਗੀ। ਤੀਸਰਾ ਸ਼ਾਗਿਰਦ ਜਨਾਬ ਦਾ ਹਜ਼ਰਤ ਬਹਲੋਲ, ਹਜ਼ਰਤ ਹਜ਼ਰਤ ਬਹਲੋਲ, ਇਹ ਸਾਡੇ ਛੇਵੇਂ ਇਮਾਮ ਦਾ ਸ਼ਾਗਿਰਦ। ਆਮ ਬੰਦਾ ਨਹੀਂ ਬਹਲੋਲ, ਬਿਲਕੁਲ ਦਾਦ ਨਹੀਂ ਦੇਣੀ, ਗੱਲ ਸੁਣਨੀ ਜ਼ਰੂਰ ਹੈ। ਹਜ਼ਰਤ ਬਹਲੋਲ ਆਮ ਬੰਦਾ ਨਹੀਂ, ਇੱਥੇ ਵਿਲਾਇਤ ਅਲੀ ਅਲੈਹਿ ਸਲਾਮ ਦਾ ਪਹਾੜ ਰੱਖਦਾ ਜੀ। ਉਲੂਮੇ ਮਾਸੂਮੀਨ ਅਲੈਹਿ ਸਲਾਮ ਦੇ ਸਮੁੰਦਰ ਕੋਲੋਂ ਇਸ ਢੇਰ ਸਾਰੇ ਕਤਰੇ ਹਾਸਿਲ ਕੀਤੇ ਹਨ। ਜ਼ਾਕਰੀਨ ਬੜੇ ਕਸਾਇਦ ਪੜ੍ਹਦੇ ਨੇ ਜਨਾਬ ਬਹਲੋਲ ਦੀ ਸ਼ਾਨ ਦੇ, ਬੜੇ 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 ਬੜੇ, ਤੁਸੀਂ ਉੱਠ ਉੱਠ ਕੇ ਨਾਰੇ ਮਾਰਦੇ ਹੋ। ਮੈਂ ਤੁਹਾਨੂੰ ਜਨਾਬ ਬਹਲੋਲ ਦੀ ਬੁਨਿਆਦ ਇਬਤਦਾ ਦੱਸਦਾ। ਬਹਲੋਲ ਆਮ ਬੰਦਾ ਨਹੀਂ, ਹਾਰੂਨ ਰਸ਼ੀਦ ਨੂੰ ਆਪਣੀ ਸਲਤਨਤ ਇਸਲਾਮੀਆਂ ਦਾ ਕਾਜ਼ੀ ਉਲ ਖੁਜ਼ਾਤ ਮੁਕਰਰ ਕਰਨਾ ਮਤਲੂਬ ਆਈ। ਉਸ ਲਫਜ਼ ਆਈ ਕਾਜ਼ੀ ਉਲ ਖੁਜ਼ਾਤ, ਅੱਜ ਕੱਲ੍ਹ ਉਹਦੀ ਜਾ ਤੇ ਲਫਜ਼ ਹੈ ਚੀਫ ਜਸਟਿਸ। ਤੇ ਚੀਫ ਜਸਟਿਸ ਦੇ ਲੈ ਕੋਲੋਂ ਜਿਤਨੇ ਪਾਕਿਸਤਾਨ ਵਾਲੇ ਵਾਕਿਫ ਹੈ, ਇਤਨਾ ਕੋਈ ਵੀ ਨਹੀਂ ਵਾਕਿਫ। ਚੀਫ ਜਸਟਿਸ, ਚੀਫ ਜਸਟਿਸ, ਚੀਫ ਜਸਟਿਸ, ਬਾਓ ਜੀ ਚੀਫ ਜਸਟਿਸ। ਇਹਦੇ ਮਨਸਬ ਦਾ ਤੁਹਾਨੂੰ ਪਤਾ, ਇਹਦੇ ਅਹੁਦੇ ਦਾ ਤੁਹਾਨੂੰ ਪਤਾ, ਇਹਦੇ ਇਖਤਿਆਰਾਤ ਦਾ ਤੁਹਾਨੂੰ ਪਤਾ, ਪਾਕਿਸਤਾਨੀ ਬੜਾ ਜਾਣਦੇ ਨੇ। ਉਸ ਬਣਾਉਣਾ ਹੀ ਆਪਣੀ ਸਲਤਨਤ ਦਾ ਕਾਜ਼ੀ ਉਲ ਕਜ਼ਾ ਚੀਫ ਜਸਟਿਸ, ਅਜਲਾਸ ਬੁਲਾਇਆ ਸੀ, ਸਾਰੇ ਆ ਗਏ। ਬਈ ਮੈਂ ਆਪਣਾ ਚੀਫ ਜਸਟਿਸ ਮੁਕਰਰ ਕਰਨਾ ਚਾਹੁੰਦਾ ਆਪਣੀ ਸਲਤਨਤ 'ਚ, ਬੰਦਾ ਤਜਵੀਜ਼ ਕਰੋ। ਕਿਸੇ ਕਹੇ ਫਲਾਂ ਹੋ ਸਕੇ ਨਹੀਂ, ਫਲਾਂ ਹੋ ਸਕੇ ਨਹੀਂ, ਫਲਾਂ ਹੋ ਸਕੇ ਨਹੀਂ, ਪੰਜ ਸੱਤ ਬੰਦੇ ਸਾਹਮਣੇ ਆਏ, ਰੱਦ ਹੋ। ਆਖਿਰ ਕਿਸੇ ਆਖਿਆ ਅਗਰ ਤੇਰੀ ਸਲਤਨਤ 'ਚ ਇਸ ਅਹੁਦੇ 'ਤੇ ਮਨਸਬ ਦਾ ਕੋਈ ਹੱਕ ਰੱਖਦੇ, ਸਿਰਫ ਹਜ਼ਰਤ ਬਹਲੋਲ ਹੈ। ਅਜਲਾਸ ਜਾਰੀ, ਜਨਾਬ ਬਹਲੋਲ ਨੂੰ ਬੁਲਾਇਆ ਗਿਆ। ਮੈਂ ਤੁਹਾਨੂੰ ਨਜ਼ਰ ਆਵਾਂ ਨਾ ਆਵਾਂ, ਤੁਹਾਨੂੰ ਬਹਲੋਲ ਨਜ਼ਰ ਆਉਣਾ ਚਾਹੀਦਾ। ਅਤੇ ਜਿਸ ਬਹਲੋਲ ਦੀ ਗੱਲ ਗੌਰ ਨਾਲ ਸੁਣੀ, ਸ਼ਿਕਾਇਤ ਉਹਦੀ ਮੈਂ ਜਨਾਬ ਬਹਲੋਲ ਕੋਲ ਜ਼ਰੂਰ ਕਰੇ ਸੀ। ਅਜਲਾਸ ਜਾਰੀ ਆਈ, ਉੱਥੋਂ ਦਾਖਲ ਹੋਏ, ਇੰਝ ਕਰਕੇ ਸਾਰਿਆਂ ਦੇ ਚਿਹਰੇ ਵੇਧਾ ਹੈ, ਇੰਝ ਕਰਕੇ ਸਾਰਿਆਂ ਦੇ ਚਿਹਰੇ ਇਹੋ ਜਿਹਿਆਂ ਨੂੰ ਸਲਾਮ ਤੱਕ ਰਹਿੰਦਾ ਨਾ। ਮੈਂ ਚੁੱਪ ਬੈਠਾ ਰਹਿੰਦਾ, ਇਹੋ ਜਿਹਾ ਨੇ ਸਲਾਮ, ਇਤਨੀ ਗਰਮੀ ਨਹੀਂ ਹੈ, ਰੱਖੋ ਕੱਪੜਾ, ਇਹ ਜਿਹਾ ਨੇ ਸਲਾਮ ਤਾਂ ਕਰਦਾ ਨਾ ਜੀ। ਚੱਲਦਾ ਚੱਲਦਾ ਵੇਦੇ ਵੇਦਾ ਸਾਰਿਆਂ ਨੂੰ ਵੇਦਾ ਨਾ ਜੀ, ਉਹ ਜਿਹੜੀ ਉਹਦੇ ਵਾਸਤੇ ਨਸ਼ਿਸਤ ਆਈ ਉਸ 'ਤੇ ਆ ਕੇ ਬਹਿ ਗਿਆ। ਹੁਣ ਗੱਲ ਸ਼ੁਰੂ ਹੋ ਰਹੀ ਜੇ ਹਰ ਰਸ਼ੀਦ ਦਾ ਬਹਲੋਲ ਅੱਗੋਂ ਇੰਝ ਕੀਤਾ ਸੀ, ਤੁਸੀਂ ਸਾਥ ਦੇਸੋ ਥੋੜ੍ਹਾ ਜਿਹਾ, ਫਿਰ ਮੈਂ ਨਾ ਕੋ ਵੱਲ ਪੜ ਹਰਸ਼ਿਦ ਬਹਲੋਲ ਜੀ ਵਾਲੀ ਤਾਂ ਗੱਲ ਹੀ ਨਹੀਂ ਨਾ। ਮੈਂ ਤਾਂ ਸਲਤਨਤ ਇਸਲਾਮੀਆ ਪੂਰੀ ਸਲਤਨਤ ਦਾ ਚੀਫ ਜਸਟਿਸ ਬਣਾਉਣਾ ਚਾਹੁੰਦਾ। ਢਿੱਲ ਨੇ ਸਲਾਈ, ਮੈਨੂੰ ਤੁਹਾਨੂੰ ਖਬਰ ਮਿਲ ਜਾਏ
ਕਿ ਸਾਡਾ ਭਾਈ ਜਾਂ ਸਾਡਾ ਬੇਟਾ ਚੀਫ ਜਸਟਿਸ ਮੁਕਰਰ ਹੋ ਗਏ, ਅਸਾਂ ਨਫਲ ਪੜ੍ਹਨੇ ਨੇ, ਅਸਾਂ ਦੇਗਾਂ ਵੱਢਣੀਆਂ ਨੇ, ਐਡਾ ਵੱਡਾ ਮਨਸਬ, ਐਡਾ ਵੱਡਾ ਅਹੁਦਾ, ਐਡਾ ਵੱਡਾ ਹੋਏ ਹੋਏ ਜਿਹੜੇ ਆਖਿਆ ਨਾ ਮੈਂ ਤਾਂ ਚੀਫ ਜਸਟਿਸ ਬਣਾਉਣਾ, ਢਿੱਲ ਨੇ ਸਲਾਈ, ਅਗਰ ਮੇਰਾ ਚਿਹਰਾ ਨਜ਼ਰ ਆ ਰਿਹਾ ਤਾਂ ਧਿਆਨ ਕਰੇ, ਮੈਂ ਇਸ ਕਾ ਅਹਿਲ ਨਹੀਂ ਹੂੰ। ਮੈਂ ਬੜੀ ਦਾਦ ਲੱਭ ਕੀ ਆਖਿਆ ਸੀ ਬਾਈ, ਮੈਂ ਇਸ ਕਾ ਅਹਿਲ ਨਹੀਂ ਹੂੰ। ਹੁਣ ਮੈਂ ਜੁਮਲਾ ਬਦਲੂ, ਇਹਨੇ ਉੱਧਰ ਵੇਖਿਆ ਤੇਰੀ ਸਲਤਨਤ ਤੇ ਜਬ ਮੈਂ ਚੀਫ ਜਸਟਿਸ ਬਣਾ ਮੈਂ ਇਸ ਕਾ ਅਹਿਲ ਨਹੀਂ ਹੂੰ। ਹੋ ਸਕੇ ਮੈਂ ਤਾਂ ਚੀਫ ਜਸਟਿਸ ਬਣਾਉਣਾ, ਅੱਜ ਰਾਤ ਦਾ ਮੌਕਾ ਹੀ ਸੋਚ ਲੈ, ਘਰ ਟੁੱਟ ਗਿਆ, ਰਾਤ ਗੁਜ਼ਰਦਾ ਦੇਰ ਨਹੀਂ ਲੱਗੀ, ਸੁਬਹ ਫਿਰ ਇਜਲਾਸ, ਫਿਰ ਬਹਲੋਲ ਬਹਲੋਲ ਮੈਂ ਤਾਂ ਚੀਫ ਜਸਟਿਸ ਬਣਾਉਣਾ ਹੈ। ਹੋ ਸਕੇ ਮੇਰਾ ਫੈਸਲਾ ਅਟਲ, ਮੈਂ ਤਾਂ ਨਾ ਆਖਿਆ ਮੈਂ ਇਸ ਕਹਿਲ ਨਹੀਂ। ਉਹ ਸਕਿਆ ਕਿਉਂ, ਜਿਹੜਾ ਕਿਉਂ ਦਾ ਜਵਾਬ ਦਿੱਤਾ ਸੀ ਨਾ, ਮੈਂ ਤਾਂ ਕੋਸ਼ਿਸ਼ ਕਰ ਸਾਂ ਪੇਸ਼ ਕਰਨ ਦੀ, ਅੱਗੇ ਹੁਣ ਮੇਰੀ ਕਿਸਮਤ ਕਿਉਂ। ਉਸ ਆਖਿਆ ਇਹ ਜੋ ਮੈਂ ਕਹਿ ਰਿਹਾ ਹੂੰ ਕਿ ਮੈਂ ਇਸ ਕਾ ਅਹਿਲ ਨਹੀਂ ਹੂੰ, ਜਾਂ ਸੱਚ ਕਹਿ ਰਹਾ ਹੂੰ ਜਾਂ ਝੂਠ ਕਹਿ ਰਹਾ ਹੂੰ। ਜਾਂ ਸੱਚ ਕਹਿ ਰਹਾ ਹੂੰ ਜਾਂ ਝੂਠ ਕਹਿ ਰਹਾ ਹੂੰ। ਅਗਰ ਸੱਚ ਕਹਿ ਰਹਾ ਹੂੰ ਕਿ ਮੈਂ ਇਸ ਕਾ ਅਹਿਲ ਨਹੀਂ ਹੂੰ, ਫਿਰ ਠੀਕ ਹੈ ਮੈਂ ਅਹਿਲ ਨਹੀਂ ਹੂੰ, ਮੁਝੇ ਚੀਫ ਜਸਟਿਸ ਨਹੀਂ ਹੋਣਾ ਚਾਹੀਏ। ਔਰ ਅਗਰ ਝੂਠ ਕਹਿ ਰਹਾ ਹੂੰ ਤਾਂ ਜੋ ਝੂਠ ਬੋਲੇ ਉਹ ਵੀ ਚੀਫ ਜਸਟਿਸ ਨਹੀਂ ਹੋਣਾ ਚਾਹੀਏ। ਜੇ ਨਹੀਂ ਸਮਝ ਆਈ ਹੱਥ ਖੜਾ ਕਰੋ, ਮੈਂ ਬਲੋਲ ਕੇ ਆਖਿਆ ਮੈਂ ਮੁੜ ਦੂ ਰਹਿਣਾ ਸਕੇ, ਜੇ ਜੋ ਮੈਂ ਕਹਿਣਾ ਕਿ ਚੀਫ ਜਸਟਿਸ ਨਹੀਂ ਮੈਂ ਅਹਿਲ ਨਹੀਂ ਹੂੰ, ਜਾਂ ਸੱਚ ਕਹਿ ਰਹਾ ਹੂੰ, ਜਾਂ ਅਗਰ ਸੱਚ ਕਹਿ ਰਹਾ ਹੂੰ ਮੈਂ ਅਹਿਲ ਨਹੀਂ ਹੂੰ ਤਾਂ ਠੀਕ ਹੈ ਮੈਂ ਅਹਿਲ ਨਹੀਂ ਹੂੰ ਅਤੇ ਮੁਝੇ ਚੀਫ ਜਸਟਿਸ ਨਹੀਂ ਹੋਣਾ ਚਾਹੀਏ। ਔਰ ਜੋ ਅਗਰ ਝੂਠ ਬੋਲ ਰਹਾ ਹੂੰ ਤਾਂ ਜੋ ਝੂਠ ਬੋਲੇ ਉਹ ਵੀ ਚੀਫ ਜਸਟਿਸ ਨਹੀਂ ਹੋਣਾ ਚਾਹੀਏ। ਉਸ ਥੋੜ੍ਹਾ ਜਿਹਾ ਜਬਰਨ ਲੱਭੋ ਲੈ ਜਾ ਇਖਤਿਆਰ ਕੀਤਾ ਤਹਕਮਾਨਾ, ਅਤੇ ਅੱਜ ਰਾਤ ਸੋਚ ਲੈ ਕੱਲ੍ਹ ਫਿਰ ਮੈਂ ਤਾਂ ਚੀਫ ਜਸਟਿਸ ਬਣਾਉਣਾ, ਫੋਨ ਆਪਣਾ ਦੇਵੀ ਫੋਨ ਚੀਫ ਜਸਟਿਸ ਬਣਾਉਣਾ, ਮੈਂ ਤਾਂ ਚੀਫ ਜਸਟਿਸ ਬਣਾਉਣਾ। ਪਰੇਸ਼ਾਨ ਘਰ ਗਿਆ, ਪਰੇਸ਼ਾਨ ਹੋਰ ਮੱਠਾ ਪਰੇਸ਼ਾਨ, ਘਰ ਪਹੁੰਚਣਾ ਗਿਆ ਰਾਤੀ, ਸਦਕੇ ਜਾਵਾਂ ਤਾਂ ਲੱਖ ਲੱਖ ਸਲਾਮ ਕਰਾਂ ਛੇਵੇਂ ਇਮਾਮ ਜਨਾਬ ਜਾਫਰ ਸਾਦਿਕ ਅਲੈਹ ਸਲਾਮ ਦੀ ਬਾਰਗਾਹ 'ਚ ਰਾਬਤਾ ਕਾਇਮ ਕੀਤਾ ਸੀ। ਮੈਂ ਤਾਲੇ ਬਿਲੇ ਮੈਨੇ ਮੈਂ ਅੱਜ ਛੇਵੇਂ ਇਮਾਮ ਦੀਆਂ ਗੱਲਾਂ ਸੁਣਾਣੀ, ਪਜ਼ੀਰਾਈ ਕਰੋ ਨਾ ਕਰੋ, ਪਹਿਲੇ ਕਿਸੇ ਪੜ੍ਹਿਆ ਤਾਂ ਬਿਸਮਿਲ੍ਲਾ, ਮੇਰੇ ਬਾਅਦ ਕੋਈ ਪਰਸੀ ਤਾਂ ਬਿਸਮਿਲ੍ਲਾ, ਮੈਂ ਤੁਹਾਨੂੰ ਅੱਜ ਦੇ ਦਿਨ ਦੀਆਂ ਗੱਲਾਂ ਸੁਣਾਣੀ ਅਤੇ ਬਸ ਠੀਕ ਹੈ। ਹਾਂਜੀ ਰਾਬਤਾ ਕਾਇਮ ਕੀਤਾ ਸੀ, ਬਲੋਲ ਨਜ਼ਰ ਆ ਰਿਹਾ ਤੁਹਾਨੂੰ, ਮੈਂ ਵੀ ਨਹੀਂ ਨਜ਼ਰ ਆ ਰਿਹਾ ਇੱਥੇ ਜੀ। ਅਸਲਾਮ ਅਲੈਕ ਜਾ ਸੈਦੀ, ਮੌਲਾ ਮੇਰਾ ਸਲਾਮ, ਅਸਲਾਮ ਅਲੈਕ ਜਾ ਮੌਲਾਈ, ਆਕਾ ਮੇਰਾ ਸਲਾਮ, ਅਸਲਾਮ ਅਲੈਕ ਜਾ ਮਨਾ ਰਸੂਲਿਲਾ, ਫਰਦੰਦ ਰਸੂਲ ਮੇਰਾ ਸਲਾਮ, ਅਸਲਾਮ ਅਲੈਕ ਜਾ ਮਨਾ ਸੈਯਦਾ, ਮੇਰੀ ਸੈਨ ਦੇ ਲਖਤ ਜਿਗਰ ਮੇਰਾ ਸਲਾਮ। ਤੁਹਾਡੇ ਚਿਹਰੇ ਦਾ ਰੌਣਕ ਨਹੀਂ ਆਈ, ਮੈਂ ਬਹਲੋਲ ਦਾ ਰਾਬਤਾ ਫਿਰ ਪੜ੍ਹਦਾ, ਚਿਹਰੇ ਦਾ ਰੌਣਕ ਨਹੀਂ ਆਈ। ਹਾਂਜੀ ਅਸਲਾਮ ਅਲੈਕ ਜਾ ਸੈਯਦੀ, ਮੌਲਾ ਮੇਰਾ ਸਲਾਮ, ਯਾ ਮੌਲਾਈ, ਆਕਾ ਮੇਰਾ ਸਲਾਮ, ਅਸਲਾਮ ਅਲੈਕ ਜਾ ਮਨਾ ਰਸੂਲਿਲਾ, ਫਰਦੰਦ ਰਸੂਲ ਮੇਰਾ ਸਲਾਮ, ਲਖਤ ਜਿਗਾ ਜਨਾਸੀ ਦਾ ਮੇਰਾ ਸਲਾਮ। ਮੌਲਾ ਮੇਰੀ ਕੈਫੀਅਤ ਤੂੰ ਵਾਕਿਫ ਹੋ, ਦਰਬਾਰ ਦੀ ਕੈਫੀਅਤ ਤੂੰ ਵਾਕਿਫ ਹੋ, ਮੇਰੇ ਵਾਸਤੇ ਕਿਆ ਹੁਕਮ ਹੈ।
चुप बैठा रहा था जी। फिर शुरू करते हैं जी, फिर शुरू करते हैं। यो लिया मौला मेरा सलाम, मौला मेरी कैफियत वाकिफ, दरबार दी कैफियत आगा। मैं फरमाओ क्या कह दे मौला मेरे वास्ते की हुक्म है। इमाम फरमाया बहलोल मजनून हो जा। मजनून का माना की है दीवाना बन जाओ। के बन जा, अगर ये तुहाडा मजलिस अगले साल ही 15 सवाल नू होई तो मेरा जुमला तुहाडे ज़हन च गूंजेगा, पढ़े सुनेगा। वो जिदी किस्मत होएगा ये तुहाडे जुमला ज़हन च गूंजेगा, उसने जरा सुनेगा उसने मौला फरमाया दीवाना बन जा। वह हुक्म मनता गया इमाम अलैहिस्सलाम दा। सुबह सादे जे कपड़े पाके, लम्मा जहा काना टंगा दरमियान लेके, छोटा जहा काना हाथ नप के, गलियां भजदा वधदा ते वधदा दा, चल मेरे घोड़े, चल मेरे घोड़े, के वधदा दा, चल मेरे घोड़े, चल मेरे घोड़े। बंदियां जाके हारून नु दसिया, बंदियां जाके, बंदियां जाके दाद नहीं देनी, गल सुननी है। बंदियां जाके हारून नु दसिया जिन कल चीफ जस्टिस बनाऊंगा ना वो दीवाना हो गया, जिन कल चीफ जस्टिस बनाऊंगा हूं वो दीवाना हो गया। वादे वो दीवाना नहीं हुआ, उसने अपना दीन बचा लिया है। यो अली दीवाना नहीं हुआ, उसने अपना एक गल ओदी होर सुनानी है, एक छेवें इमाम दी सुनानी होर। मैं एक कसीदा पढ़ लिया, एक और पढ़ना है मुड़े, एक और पढ़। मैं बड़ा ही मुतमैन हाँ, जरा गल मेरी नाल ले जाएगा तो अगर कि सुना छोड़ी उस ना आदर जजे। ये हारून नू बिल्कुल मौका जाया नहीं होन देंदा उन खराब करन दा। ताड़ी वधोंदा, ताड़ी ताड़ी जान दे ओ, किदा ही मौका लब्बे तो मैं इसनू खराब करा। हारून गया हमाम, किथे अजकल तो माशाला कमरे दे विच होए ना वाशरूम, तो उस वेले हमाम आंदे आ, शाही हमाम ते गया जी। वो अंदर नारे आसे पासे पारा डरदा किसी तो हाई नहीं, उन्होंने धक्का देंदा सीधा मामे च आके वो दरवाजे जे दे अंदर नारे आई बाहर थड़ी ते बह गया, इंज बैठा है। नजर आ रहा है बलोल बैठा, उन हारून तुम तो नहीं पता कि बार की हो गया, ना के निकलिया धोती बन के, की बन के की मौला दी कसम है, थोड़ी चेहरे तो रौनक सिर्फ लै वे सामने बहलोल नू बैठिया वेख के नाते हारून नू पसीना आ गया। नाते हारून भी शाही दिमाग था ही ना, अंदर लहरा इस बेस पर मैंने जलील करना, शाही दिमाग तो काम लेंदे होंदे है, सोचे भी ये दी काई गल करन तो पहले मैं कर लवा। हारून दा बालोल उन्हें कीता इस कैफियत मेरी कीमत कितनी है, इस कैफियत भाई मैं शाही ताज नहीं पाया, मैं शाही खलत नहीं पाई, मैं तमगे नहीं पाया, मैं शाही लिबास नहीं पाया, ते ऐ धोती बद्दी करो तो साड़ी किस्मत। हाँ किस्मत की गल है ना। अच्छा ऐ धोती बद्दी करना, मेरी इस कैफियत कीमत क्या है, शाही ताज नहीं पाया, शाही खलत नहीं पाई, सही लिबास नहीं पाया, तमगे नहीं लाए, इस कैफियत मेरी
ਸਾਰੇ ਜਰਾ ਆਖੋ ਕੋ ਬੋਲਾ, ਮੈਂ ਵੀ ਸੁਣ ਲਵਾਂ ਯਾਰ, ਇੱਕ ਵਾਰੀ ਆਖ ਚਲੋ ਮੇਰੀ ਕੀਮਤ ਕਿਤਨੀ ਹੈ। ਬਾਲੋ ਲੈਂਜ ਵੇਖਿਆ, ਦੋ ਤਰੇ ਵੇਖ ਕੇ ਨਾ ਦੇ 50 ਰੁਪਈਆ, ਮੈਂ ਆਪਣਾ ਸਿੱਕਾ ਆਖਿਆ ਨਾ, ਉਸ ਤੋਂ 50 ਦਿਰਾਮ ਆਖਿਆ ਸੀ ਨਾ, ਕੀ ਆਖਿਆ ਕੀ ਆਖਿਆ? ਉਹ ਅਰੁਣ ਆਖਿਆ ਮਾਰਨੂ ਖਤਿਆ, 50 ਦੀ ਤਾਂ ਧੋਤੀ ਹੋ ਸਕਦੀ, ਮੈਂ ਵੀ ਕੀਮਤ ਧੋਤੀ ਦੀ ਲਾਈ ਹੈ, ਤੇਰੀ ਵੀ ਕਹੀ ਹੈ। ਕੁਝ ਰੌਣਕ ਬਣ ਗਈ ਜੀ, ਕੁਝ ਹੋ ਗਿਆ ਗੁਜ਼ਾਰਾ। ਅਗਲਾ ਜੁਮਲਾ ਸੁਣੋ, ਉਸ ਤੇ ਇੱਕ ਦਲੀਲ ਸੁਣੋ, ਔਰ ਮੈਂ ਇਜਾਜ਼ਤ। ਤੌਹੀਦ ਤੇ, ਦੀਨ ਤੇ, ਕਲਮੇ ਤੇ ਜਿਸ ਵੀ ਜਦਣ ਵੀ ਜਿਸ ਅੰਦਾਜ਼ ਵਿੱਚ ਹਮਲਾ ਕੀਤੇ, ਜਵਾਬ ਸਾਡੇ ਇਮਾਮਾਂ ਦਿੱਤਾ। ਜਵਾਬ ਸਾਡਿਆਂ ਇਸ ਇਮਾਮ ਦੇ ਦੌਰ ਵਿੱਚ ਵੀ ਨਾ ਇੱਕ ਬੰਦਾ ਹੀ ਨਾ ਉਹਦਾ ਹੀ ਜਾਂ ਅਦ ਇਬਨ ਅਧਮ ਨਾ ਯਾਦ ਕਰੋ ਜੀ, ਜਾਦ ਇਬਨ ਯਾਦ ਹੋ ਗਿਆ, ਪੜ੍ਹੇ ਲਿਖੇ ਬੰਦੇ ਹੀ, ਅਤੇ ਪੜ੍ਹੇ ਲਿਖੇ ਬੰਦੇ ਦੇ ਅਗਰ ਸੀਨੇ 'ਚ ਇਹ ਆ ਜਾਏ ਨਾ ਕਿ ਅਸੀਂ ਬੜੇ ਪੜ੍ਹੇ ਲਿਖੇ ਹੈ, ਉਹਦੇ ਮੁੜ ਥੁੜਕਦਿਆਂ ਢਿੱਲ ਨਹੀਂ ਲੱਗਦੀ। ਇਹ ਤੁਹਾਨੂੰ ਕਾਹੀ ਨਹੀਂ ਸਮਝ ਆਈ, ਪੜ੍ਹੇ ਲਿਖੇ ਬੰਦੇ ਦੇ ਜ਼ਿਹਨ ਜੇ ਆ ਜਾਣਾ ਕਿ ਹਮ ਬੜੇ ਪੜ੍ਹੇ ਲਿਖੇ, ਤਾਂ ਕੱਪੋ ਰਾਂ ਜਾਏ ਦੁਸ਼ਮਣ ਹਮਲਾ ਕਰ ਦਿੰਦਾ, ਉਹ ਬੰਦੇ ਦੇ ਮੁੜ ਨਾ ਥੁੜਕਦਿਆਂ ਢਿੱਲ ਨਹੀਂ ਲੱਗਦੀ। ਇਹ ਵੀ ਪੜ੍ਹਿਆ ਲਿਖਿਆ ਹੀ, ਇਸ ਪਤਾ ਕੀ ਕੀਤਾ, ਇਸੇ ਘੜੇ ਦੇ ਵਿੱਚ ਕੁਝ ਮਿੱਟੀ, ਕੁਝ ਗੋਬਰ, ਕੁਝ ਗੰਦੀਆਂ ਚੀਜ਼ਾਂ ਪਾ ਕੇ, ਪਾਣੀ ਪਾ ਕੇ ਨਾ ਉਸ ਉਹਦਾ ਮੂੰਹ ਬੰਨ ਛੱਡਿਆ, ਅਤੇ 15-20 ਦਿਹਾੜੇ ਬਾਅਦ ਉਹ ਨਿੱਕੇ ਨਿੱਕੇ ਕੀੜੇ ਬਣ ਗਏ, ਤੂੰ ਇਹ ਚੁੱਪ ਕਰ ਗਏ ਹੋ ਜਿਵੇਂ ਤੂੰ ਕੀੜੇ ਡਿੱਠੇ ਹੋ ਕੇ। ਆਓ ਜੀ ਬਿਸਮਿਲ੍ਲਾ, ਤੁਹਾਡਾ ਇੰਤਜ਼ਾਰ ਪਿਆ ਕਰਦਾ। ਹਾਂ ਬਈ, ਨਿੱਕੇ ਨਿੱਕੇ ਬਣ ਗਏ, ਆਓ ਜੀ ਆਓ, ਨਿੱਕੇ ਨਿੱਕੇ ਆਓ, ਆਓ ਤੁਹਾਨੂੰ ਬਿਸਮਿਲ੍ਲਾ, ਤੁਹਾਨੂੰ ਸਾਈਂ ਬਿਸਮਿਲ੍ਲਾ। ਲੈ ਵੇਖ ਲਓ ਪਹਿਲੇ ਵੀ ਅਜ਼ੀਮ ਤੋਂ ਅਜ਼ੀਮ ਤਰ ਦਾ ਖਿਤਾਬ ਸੁਣੇ ਨੇ, ਮੇਰੇ ਬਾਅਦ ਵੀ ਅਜ਼ੀਮ, ਦਰਮਿਆਨ ਅਜ ਮਿਸਕੀਨ। ਸੱਚੀ ਗੱਲ ਹੈ ਨਾ, ਆਪਣੇ ਆਪਣਾ ਆਪਣਾ ਇਤਰਾਫ ਕਰਨਾ ਚਾਹੀਦਾ। ਸਹੀ, 6ਵੇਂ ਇਮਾਮ ਮੌਲਾ ਦੀਆਂ 2 ਗੱਲਾਂ ਸੁਣਾਉਂਦਾ ਪਿਆ, ਅਤੇ ਤੁਹਾਡੇ ਇੰਤਜ਼ਾਰ ਵਿੱਚ ਇਹ ਗੱਲ ਸੁਣਾ ਕੇ ਇਜਾਜ਼ਤ। ਅੱਛਾ ਜੀ, ਹਾਂ ਹਾਂ, ਨਿੱਕੇ ਨਿੱਕੇ ਕੀੜੇ ਬਣ ਗਏ। ਇੱਕ ਜੁਮਲਾ ਮੈਂ ਇਹਨਾਂ ਦੀ ਮੌਜੂਦਗੀ 'ਚ ਆਖਣਾ ਚਾਹੁੰਦਾ, ਪੜ੍ਹਿਆ ਲਿਖਿਆ ਬੰਦੇ ਦੇ ਜ਼ਿਹਨ 'ਚ ਆ ਜਾਣੇ ਕਿ ਹਮ ਪੜ੍ਹੇ ਲਿਖੇ ਹੈ, ਬੜੇ ਪੜ੍ਹੇ ਲਿਖੇ ਹੈ, ਮੌਲਾ ਦੀ ਕਸਮ ਨੇ ਉਹਦੇ ਰਾਹੇ ਇਤਦਾਲ ਢੁੱਡਾਂ ਦਿਆਂ ਦੇਰ ਨਹੀਂ ਲੱਗਦੀ। ਉਹ ਬੰਦਾ ਮੁੜ ਗੁਮਰਾਹੀ ਦੇ ਦਲ ਦਲ ਹੀ ਦੱਸਦਾ ਵੈਂਦਾ, ਸਮਝਦਾ ਹੀ ਨਹੀਂ ਇਹ ਇੰਜਾਰ ਹੋਇਆ ਜੀ। ਬਾਬਾ ਜੀ, ਉਹ ਮਿੱਟੀ ਅਤੇ ਗੋਬਰ ਅਤੇ ਗੰਦੀਆਂ ਚੀਜ਼ਾਂ ਪਾ ਕੇ ਨਾ ਜੀ, ਅਤੇ ਐਂ ਕਰਕੇ ਪਾਣੀ ਪਾ ਛੱਡਿਆ, ਅਤੇ 4 ਦਿਨਾਂ ਬਾਅਦ ਉਹ ਨਿੱਕੇ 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 ਹਾਏ ਮੇਰੇ ਅੱਲਾ, ਇਹਨਾਂ ਇਮਾਮਾਂ ਦੀਆਂ ਗੱਲਾਂ ਤਾਂ ਹੀ ਜ਼ਾਕਰ ਮੌਲਵੀ ਨੇ ਪੜ੍ਹਦੇ, ਇਸੇ ਵਾਸਤੇ। ਅਤੇ ਸਵਾਲ ਦੀ 15 ਹੋਵੇ, 6ਵੇਂ ਇਮਾਮ ਦਿਨ ਹੋਵੇ, ਮੈਂ ਹੋਰ ਕੀ ਪੜ੍ਹਾਂ? ਹੋਰ ਕਿਸੇ ਦਾ ਜੋ ਦਿਲ ਹੋਵੇ ਪੜ੍ਹੇ, ਮੈਂ 6ਵੇਂ ਇਮਾਮ ਦੀ ਗੱਲ ਕਰਨੀ ਬਸ। ਅੱਛਾ ਜੀ, ਉਹ ਕੀੜੇ ਬਣ ਗਏ, ਉਹ ਘੜਾ ਕੀੜਿਆਂ ਦਾ ਚੌਕ 'ਚ ਰੱਖ ਕੇ ਬੈਠਾ, ਤੇ ਮੈਂ ਇਹਨਾਂ ਕੀੜਿਆਂ ਦਾ ਖਾਲਿਕ ਹਾਂ, ਉਸ ਖਾਲਿਕ ਹੋਣ ਦਾ ਦਾਅਵਾ ਤਾਂ ਕੀਤਾ, ਕੀ ਖਾਲਿਕ ਹੋਣ ਦਾ ਚੌਕ 'ਚ ਬੈਠਾ, ਤਾਂ ਮੈਂ ਇਹਨਾਂ ਕੀੜਿਆਂ ਦਾ ਖਾਲਿਕ ਹਾਂ। ਜਿਹੜਾ ਜਿਹੜਾ ਵੀ ਨਜ਼ਰੀਆ ਲੈ ਕੇ ਉੱਠਿਆ, ਉਹਨੂੰ ਮੰਨਣ ਵਾਲੇ ਲੱਭ ਗਏ,
ਜਿਹੜਾ ਨਜ਼ਰੀਆ, ਜਿਹੜੀ ਫਿਕਰ, ਜਿਹੜਾ ਕੁਝ ਲੈ ਕੇ ਉੱਠਿਆ, ਹੁਣ ਮੰਨਣ ਵਾਲੇ ਲੱਭ ਗਏ, ਉਹਨੂੰ ਵੀ ਲੱਭ ਗਏ ਜੀ। ਬਿਲਕੁਲ ਠੀਕ, ਬਿਲਕੁਲ ਸੱਚ, ਕੋਈ ਸ਼ੱਕ ਨਹੀਂ, ਤੂੰ ਵਾਕੀ ਖਾਲਿਕ ਹੈ। ਸਦਕੇ ਜਾਵਾਂ, ਮੈਂ ਨਾ ਚਾਹਵਾਂ ਦਰੂਦ ਪੜ੍ਹਿਆ, ਇਮਾਮ ਜਾਫਰ ਸਾਦਿਕ ਅਲੈਹ ਸਲਾਮ, ਸਾਰਿਆਂ ਨੇ ਪੜ੍ਹਿਆ, ਮੈਂ ਜਿਤਨੇ ਵਾਰੀ ਨਾ ਚਾਹਣਾ ਪਿਆ, ਜਬ ਤੱਕ ਤੁਹਾਡਾ ਖੁੱਲ੍ਹੇ ਗੁਲਾਬ ਬਰਚੇ ਰੱਖਿਲ ਕੇ ਦਰੂਦ ਤੁਸਰ ਮੈਂ ਨਾ ਚਾਹੀ ਰੱਖਾਂ, ਇਮਾਮ ਜਾਫਰ ਸਾਦਿਕ ਅਲੈਹ ਸਲਾਮ ਮਸੱਲੇ ਵਾਲਾ। ਹੋਰ ਹਿੰਮਤ ਕਰੇ, ਹੋਰ ਹਿੰਮਤ ਕਰੇ, ਛੇਵੇਂ ਇਮਾਮ ਮੌਲਾ ਇਮਾਮ ਜਾਫਰ ਸਾਦਿਕ ਅਲੈਹ ਸਲਾਮ, ਮੌਲਾ ਫਰਮਾਇਆ ਇਹ ਨੱਪ ਕੇ ਮੇਰੇ ਕੋਲ ਲੈ ਆਓ। ਕਿਹਨੂੰ? ਸ਼ਾਬਾਸ਼, ਉਹਦੇ ਸਿਰ 'ਤੇ ਖੜਾ ਸਾਥੀ ਨਾਲ, ਵਾਹ ਵਾਹ, ਕਿਆ ਕਹਿੰਦੇ, ਜਾ ਜ਼ਿੰਦਾਬਾਦ, ਜਾ ਜ਼ਿੰਦਾਬਾਦ, ਉਹ ਨਾਅਰੇ ਮਾਰਦੇ ਆ ਗਏ ਸਿਰ 'ਤੇ, ਸਿਰ 'ਤੇ ਖੜਾ ਮੌਲਾ ਦੀ ਬਾਰਗਾਹ 'ਚ ਪਹੁੰਚੇ। ਫਰਮਾਇਆ ਨੇ ਕਿਵੇਂ ਦਾਦਾ ਜੀ, ਮੈਂ ਕਿਨਿਆਂ ਦਾ ਖਾਲਿਕ ਹਾਂ। ਫਰਮਾਇਆ ਅੱਛਾ, ਚਟਾਈ ਲੈ ਆਓ, ਚਟਾਈ, ਚਟਾਈ, ਬਹੁ ਬੇਟਾ ਚਟਾਈ, ਚਟਾਈ ਵੇਚ ਕੇ। ਫਰਮਾਇਆ ਘੜਾ ਇੱਥੇ ਮੂਧਾ ਕਰ, ਉਸ ਘੜਾ ਭਾਈ ਮੂਧਾ ਕੀਤਾ ਅਤੇ ਉਹ ਜਿਹੜਾ ਇਤਨਾ ਡੇਗ ਕੀੜਿਆਂ ਦਾ, ਇਤਨਾ ਹੁਣ ਤੁਹਾਡੇ ਮੇਰੇ ਇਮਾਮ ਮੁਸਕਰਾਏ। ਅਗਲੀ ਗੱਲ ਤਾਂ ਕਰਨੀ, ਪਹਿਲੇ ਸਾਰੇ ਆਖੋ ਅਲਹਮਦੁਲਿਲਾ, ਜਿਵੇਂ ਅੱਗੇ ਦਰੂਦ ਪੜ੍ਹਨ ਇੰਨੀ ਵਾਰੀ ਆਖੋ ਅਲਹਮਦੁਲਿਲਾ, ਫਿਰ ਉਹ ਆਖੋ ਅਲਹਮਦੁਲਿਲਾ। ਕਿਉਂ ਅਲਹਮਦੁਲਿਲਾ ਖਾਇਆ? ਅੱਲਾਹ ਸਨ ਕੀ ਹੋ ਜਾਏ ਇਮਾਮ ਅਤਾ ਫਰਮਾ, ਕੀ ਹੋ ਜਾਏ ਇਮਾਮਾਂ ਦੇ ਬੂਹੇ 'ਤੇ ਅਸਾਂ ਬੈਠੇ ਹਾਂ, ਅਤੇ ਸ਼ਾਲਾ ਬੂਹਾ ਸਾਨੂੰ ਨਸੀਬ ਰਹਿ। ਲਓ ਜਨਾਬ, ਮਤਲਬ ਇੱਕ ਗੱਲ ਕਰ ਬਈ, ਕੀ ਆਖੀਏ ਜੀ, ਸਗੋਂ ਮੈਂ ਖਾਲਿਕ ਹਾਂ। ਇਮਾਮ ਫਰਮਾਇਆ ਜੇ ਖਾਲਿਕ ਹੈ ਤਾਂ ਇਹਨਾਂ ਦੀ ਤਾਦਾਦ ਦੱਸ ਕਿਤਨੇ ਨੇ? ਕੀ ਕਰ ਤਾਦਾਦ ਦੱਸ, ਇਹਨਾਂ ਦੀ ਤਾਦਾਦ ਦੱਸ, ਤਾਦਾਦ। ਪਹਿਲੇ ਸਵਾਲ ਤੇ ਹੋ ਗਿਆ, ਇੱਥੇ ਪਸੀਨਾ ਆ ਗਿਆ, ਸਾਥੀਆਂ ਆਖਿਆ ਮਰ ਗਏ ਉਸੇ ਤਾਂ ਪਹਿਲੇ ਸਵਾਲ 'ਤੇ ਗਿਆ। ਚਿਹਰਾ ਵੇਖ ਕੇ ਆਦਨ ਹੋਠ ਜੋ ਦੋਗੇ ਖੁਸ਼ਕ, ਪਰ ਚੱਲ ਚੱਲ ਠੀਕ ਹੈ ਠੀਕ ਹੈ ਠੀਕ ਹੈ, ਤਾਦਾਦ ਨਾ ਦੱਸ, ਦੱਸ ਵਿੱਚ ਨਰ ਕਿਤਨੇ ਨੇ ਅਤੇ ਮਾਦਾ ਕਿਤਨੇ ਨੇ? ਦੂਏ ਸਵਾਲ 'ਤੇ ਉਹ ਉਂਝ ਮਰ ਪਿਆ। ਮੁੜ ਮੌਲਾ ਫਰਮਾਇਆ ਚੱਲ ਠੀਕ ਹੈ, ਤਾਦਾਦ ਵੀ ਨਾ ਦੱਸ, ਗਿਣਸੀ ਕੌਣ? ਤਾਦਾਦ ਵੀ ਨਾ ਦੱਸ, ਗਿਣਸੀ ਕੌਣ? ਨਰ ਮਾਦਾ ਹੀ ਨਾ ਦੱਸ, ਤਾਕੀਕ ਕੌਣ ਕਰਿਆ ਸੀ? ਅੱਛਾ ਇੰਝ ਕਰ, ਅੱਛਾ ਇੰਝ ਕਰ, ਜੇ ਖਾਲਿਕ ਹੈ ਤਾਂ ਇੰਝ ਕਰ, ਜਿਹੜੇ ਕੀੜੇ ਇੰਝ ਜਾ ਰਹੇ ਨੇ ਇੰਝ ਮੋੜ ਕੇ ਵਿਖਾ, ਜਿਹੜੇ ਇੰਝ ਜਾ ਰਹੇ ਨੇ ਇੰਝ ਮੋੜ ਕੇ ਵਿਖਾ। ਲੈ ਭੇਡਾਂ ਬੱਕਰੀਆਂ ਤਾਂ ਹਨ ਕੋਈ ਨਾ, ਜਿਹੜਾ ਸੋਟੇ ਨਾਲ ਮੋੜ ਲੈਂਦਾ, ਉਹਨੂੰ ਜ਼ਮੀਨ ਹਲਦੀ ਨਜ਼ਰ ਆਈ। ਸਮਝ ਆ ਰਹੀ ਹੈ? ਹਿੰਮਤ ਕੀਤੀ, ਹਿੰਮਤ, ਹਿੰਮਤ। ਅਦਾ ਜੀ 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 ਠੀਕ ਹੈ ਜੀ, ਠੀਕ ਹੈ ਜੀ, ਮੈਂ ਤਾਦਾਦ ਤਾਂ ਨਹੀਂ ਜਾਣਦਾ, ਕੋਈ ਹੈ ਜਿਹੜਾ ਜਾਣਦਾ? ਇਮਾਮ ਫਰਮਾਇਆ ਮੈਂ ਜਾਣਦਾ। ਕੋਈ ਹੈ ਜਿਹੜਾ ਨਰਮਾ ਤੇ ਜਾਣਦਾ? ਫਰਮਾਇਆ ਮੈਂ ਜਾਣਦਾ। ਤਰੀ ਗੱਲ ਕੀਤੀ ਤਾਂ ਕਮਾਲ ਹੋ ਗਿਆ, ਤਰੀ ਗੱਲ ਹੌਸਲਾ ਰੱਖ ਕੇ ਆਦਾ ਜੀ ਠੀਕ ਹੈ, ਤਾਦਾਦ ਦੱਸੇ ਸੋ, ਗਿਣਸੀ ਕੌਣ, ਨਰਮਾ ਦਾ ਦੱਸੋ, ਤਾਕੀ ਕਿਵੇਂ ਹੋ ਸੀ? ਜਿਹੜੀ ਗੱਲ ਤੁਸੀਂ ਤਰੀਕ ਕੀਤੀ ਹੈ, ਜਿਹੜੇ ਇੰਝ ਜਾ ਰਹੇ ਨੇ ਇੰਝ ਮੋੜ ਕੇ ਵਿਖਾਓ, ਜਿਹੜੇ ਇੰਝ ਜਾ ਰਹੇ ਨੇ ਇੰਝ ਮੋੜ ਕੇ ਵਿਖਾਓ, ਪਰ ਇਹ ਵੀ ਕੋਈ ਕਰ ਸਕਦਾ? ਤੁਹਾਡੇ ਮੇਰੇ ਇਮਾਮ ਫਰਮਾਇਆ ਮੈਂ ਕਰ ਸਕਦਾ। ਜਿਹੜੇ ਹਨ ਕੋਲ ਬੰਦੇ ਖਲੋਤੇ, ਉਹ ਤੋਂ ਅੱਗੇ ਬੜੇ ਮੁਤਵੱਜੇ, ਅਤੇ ਤੁਸਾਂ ਬਿਲਕੁਲ ਕੋਈ ਨਹੀਂ ਮੁਤਵੱਜੇ, ਉਹ ਤਾਂ ਬਿਲਕੁਲ ਵੇਖਣ ਲੱਗ ਪਏ ਵੀ ਨਿੱਕੇ ਨਿੱਕੇ ਕੀੜੇ, ਅਤੇ ਇਹਨਾਂ ਨੇ ਇਮਾਮ ਮੁੜੇ ਸਨ ਕਿਵੇਂ, ਵੀ ਕਿਸ ਸੋਟੀ ਨਾਲ, ਕਿਸ ਨਾਲ ਮੁੜੇ ਸਨ,
ਕਿਵੇਂ ਮੁੜੇ ਸੈਨ, ਕਿਵੇਂ ਮੁੜੇ ਸੈਨ, ਉਹ ਬਿਲਕੁਲ ਸੈਨ ਤੋਂ ਤਿਆਰ ਹੋ ਗਏ। ਲੈ ਹੁਣ ਸੁਣੋ, ਮੈਨੂੰ ਇਜਾਜ਼ਤ ਦਿਓ। ਮੌਲਾ ਨੇ ਸੱਜਾ ਹੱਥ ਅੱਗੇ ਵਧਾਏ, ਇਮਾਮ ਇੰਝ ਹੱਥ ਲਈ ਬਹਿੰਦੇ ਨੇ ਸਾਰੇ ਇਹਦੇ ਦੌੜਦੇ ਬਹਿੰਦੇ ਨੇ, ਇਮਾਮ ਹੱਥ ਇੰਝ ਲਈ ਬਹਿੰਦੇ ਨੇ ਸਾਰੇ ਇਹਦੇ ਦੌੜਦੇ। ਜਿਹਦੇ ਜਿਹਦੇ ਤੁਹਾਡੇ ਮੇਰੇ ਅੱਲਾਹੁ ਅਕਬਰ ਯਾ ਰਸੂਲ ਅੱਲਾਹ ਅਲੀਯਨ ਵਲੀਉੱਲਾਹ ਅਲੀਯਨ ਵਲੀਉੱਲਾਹ ਯੋ ਅਲੀ ਯੋ ਅਲੀ ਯੋ ਅਲੀ ਯੋ ਅਲੀ ਨਰਮਾਦਾ ਫਰਮੇ ਤਾਂ ਇਹ ਵੀ ਵੱਖਰੇ ਵੱਖਰੇ ਕਰ ਦੇਣਾ। ਇਮਾਮ ਅਲੈਹਿ ਸਲਾਮ ਨੇ ਹੱਥ ਜੇ ਇਕੱਠੇ ਕੀਤੇ, ਸਾਰੇ ਜਮ੍ਹਾਂ ਹੋ ਗਏ, ਇੰਝ ਮੌਲਾ ਨੇ ਹੱਥ ਫੈਲਾਉਣੇ ਸ਼ੁਰੂ ਕੀਤੇ, ਜਿਵੇਂ ਹੱਥ ਖੁੱਲਦੇ ਜਾ ਰਹੇ ਨੇ, ਕੋਈ ਦੇ ਦੌੜਦਾ ਜਾ ਰਿਹਾ, ਕੋਈ ਦੇ ਦੌੜਦਾ ਜਾ ਰਿਹਾ, ਕੋਈ ਦੇ ਦੌੜਦਾ ਜਾ ਰਿਹਾ, ਕੋਈ ਦੇ ਦੌੜੇ, ਇੱਥੋਂ ਤਾਂ ਹੱਥ ਪਹੁੰਚ ਗਏ, ਅੱਧ ਵਿਚਕਾਰ ਜਾ ਖਾਲੀ ਹੋ ਗਈ। ਸਦਕੇ ਜਾਵਾਂ ਤਾਂ ਲੱਖ ਲੱਖ ਸਲਾਮ ਕਰਾਂ। ਇਮਾਮ ਫਰਮੈਂਦੇ ਨੇ ਇੰਝ ਕਰ, ਦੋ ਬਰਤਨ ਲੈ ਆ, ਇੱਕ 'ਚ ਐਂ ਪਾ ਲੈ, ਇੱਕ 'ਚ ਐਂ ਪਾ ਲੈ, ਅੱਜ ਤੋਂ ਲੈ ਕੇ ਤੋ ਕਿਆਮਤ ਤਨ ਮੁਹਲਤ ਹੈ, ਜਹਾਨ ਦੀਆਂ ਲੈਬੋਰਟਰੀਆਂ ਜਾ, ਐ ਨਰ ਨੀ ਐ ਮਾਦਾ ਨੀ, ਮੈਂ ਸਾਦੇ ਕੇ ਆਲੇ ਮੁਹੰਮਦ ਪਿਆ ਦੂੰ। ਅੱਲਾ ਇੱਜ਼ਤ ਬੜੀ ਦਿੱਤੀ ਆਈ, ਉਮਤ ਰੁਆਇਆ ਬੜੇ। 15 ਸਵਾਲ ਐਸੇ ਲੈ, ਇਸ ਇਮਾਮ ਦਾ ਜਿਸਮ ਇੰਜ ਕਰਕੇ ਤੜਪਦਾ ਪਿਆ, ਤੂੰ ਠੰਡਾ ਸਾਹ ਕਿਉਂ ਨਹੀਂ ਭਰਿਆ? 15 ਸਵਾਲ ਐਸੇ ਲੈ, ਜ਼ਹਿਰ ਮਿਲੇ ਜਿਸਮ ਤੜਪ ਰਹੇ। ਇੱਕ ਜੁਮਲਾ ਮੈਂ ਆਖਣਾ ਸਿਰ, ਅਗਰ ਕਿਸੇ ਆਖਰ ਦੇ ਸ਼ਹਾਦਤ ਪੜ੍ਹਨੀ ਬਿਸਮਿਲ੍ਲਾ, ਮੈਂ ਇੱਕ ਜੁਮਲਾ ਆਖਣਾ ਔਰ ਉਹ ਜ਼ਰੂਰ ਆਖਣਾ, ਤੂੰ ਬਾਬਾ ਜੀ ਦੁਆ ਕਰਨਾ, ਤੜਪ ਰਹਿਣ, ਤੜਪ ਮਾਮ, ਤੜਪ ਰਹਿਣ ਮਾਮ, ਤੜਪ ਰਹਿਣ, ਤੜਪੋ ਨਹੀਂ ਠੰਡਾ ਸਾਹ ਭਰੋ। ਤੁਹਾਡੇ 6ਵੇਂ ਇਮਾਮ ਦਾ ਜਨਾਜ਼ਾ ਹੈ, ਮੈਂ ਤੜਪੋ ਨਹੀਂ ਠੰਡਾ ਸਾਹ ਭਰੋ, ਤੜਪ ਰਹਿਣ ਇਮਾਮ। ਔਰ ਮੈਂ ਰਿਵਾਇਤ ਪੜ੍ਹੀ ਆਈ, ਪੜ੍ਹ ਦੇਣਾ, ਇਤਨਾ ਜ਼ਾਲਿਮ ਜ਼ਹਿਰ ਆਈ, ਫਸਾਓ ਲਤੇ ਦਮੋ ਅਨ ਐਨ ਵਨ ਅਨਫੇਈ ਵਨ ਫਮੇਈ ਅਨ ਅਸਾਬੇ ਹੀ। ਇਮਾਮ ਦੀ ਅੱਖੀ ਚ ਖੂਨ ਜਾਰੀ ਆਈ, ਇਮਾਮ ਦੇ ਨੱਕ ਚ ਖੂਨ ਜਾਰੀ ਆਈ, ਉਹ ਮਰ ਜਾਵਾਂ ਇਮਾਮ ਦੇ ਮੂੰਹ ਚ ਖੂਨ ਜਾਰੀ ਆਈ, ਹੱਥਾਂ ਦੇ ਨਮਾਂ ਚ ਖੂਨ ਜਾਰੀ ਆਈ। ਹੁਣ ਇਹਨਾਂ ਜੁਮਲਿਆਂ ਤੇ ਉੱਠ ਕੇ ਮਾਤਮ ਤਾਂ ਕੋਈ ਨਹੀਂ ਕਰਦਾ, ਠੰਡਾ ਸਾਹਿਬ ਭਰ ਲਿਆ ਜੇ, ਤੁਹਾਨੂੰ ਦੁਆ ਮਿਲ ਗਈ, ਫਸਾਓ ਲਤੇ ਦਮੋ ਅਨ ਐਨ ਏਹੇ ਵਨ ਅਨਫੇਹੀ ਵਨ ਫਮੇਹੀ ਅਨ ਅਸਾਬੇ ਮੈਂ ਅਰਬੀ ਪੜ੍ਹ ਲਈ, ਤੁਹਾਨੂੰ ਦੱਸ ਦਿੱਤਾ ਇਮਾਮ ਦੀ ਅੱਖੀ 'ਚੋਂ ਖੂਨ ਜਾ ਰਹੀ ਹੈ, ਇਮਾਮ ਦੇ ਨੱਕ 'ਚੋਂ ਖੂਨ ਜਾ ਰਹੀ ਹੈ, ਉਹ ਮਰ ਜਾਵਾਂ ਮੂੰਹ 'ਚ ਖੂਨ ਜਾ ਰਹੀ ਆਈ, ਹੱਦ ਨਹੀਂ ਮੁੱਕ ਗਈ, ਹੱਥਾਂ ਦਿਆਂ ਨਵਾਂ 'ਚ ਖੂਨ ਜੀ। ਜੁਮਲਾ ਆਖਣਾ ਮੈਂ ਇੱਥੇ ਵਾਜੇ ਬਾਈ, ਬਾਅਦ ਵਿੱਚ ਕੋਈ ਸ਼ਹਾਦਤ ਪੜ੍ਹੇ ਤਾਂ ਬਿਸਮਿਲ੍ਲਾ, ਮੈਂ ਸਿਰਫ ਇਤਨਾ ਆਖਣਾ ਚਾਹੁੰਦਾ ਬਾਬੀ ਤੁਹਾਡੀ ਦੁਆ ਮਿਲ ਗਈ। ਅਗਲਾ ਜੁਮਲਾ ਅਦਾ ਤੇ ਹਾਏ ਸਾਰੇ ਕਰਿਆ ਕਰੇ ਸੋ, ਅੱਖੀ ਵੇਦਿਆਂ ਜਨਾਬ ਸੱਜਾਦ ਦਾ ਸਾਰਾ ਪੂਰ ਮੁੱਕ ਗਿਆ, ਅੱਖੀ ਵੇਦਿਆਂ ਜਨਾਬ ਸੱਜਾਦ ਦਾ ਸਾਰਾ ਪੂਰ ਮੁੱਕ ਗਿਆ। ਇੱਥੇ ਹੱਥਾਂ ਦੋ ਦੁਆਵਾਂ ਮੰਗੋ, ਸਰ ਤੋਂ ਬੁਲੰਦ ਕਰੋ, ਸਹੁਰੇ ਅੰਮਾ ਤੁਸਾਂ ਨਹੀਂ, ਅਜ਼ਾਦਾਰ ਹੱਥ ਬੁਲੰਦ ਕਰੋ, ਦਿਲੋਂ ਦੁਆ ਮੰਗੋ, ਸ਼ਾਲਾ ਕਿਸੇ ਪੁੱਤ ਨਾਲ ਮਾਂ ਕੈਦ ਨਾ ਹੋਵੇ। ਸ਼ਾਲਾ ਕਿਸੇ ਪੁੱਤ ਨਾਲ ਮਾਂ ਕੈਦ ਨਾ ਹੋਵੇ, ਦੂਈ ਦੁਆ ਮੰਗ ਕੇ ਹੇਠਾਂ ਚ ਕਰਿਆ, ਸ਼ਾਲਾ ਕਿਸੇ ਵਿਰਾ ਨਾਲ ਭੈਣ ਕੈਦ ਨਾ ਹੋਵੇ, ਉਹ ਮਰ ਵੈਂਦੇ ਹੀ ਉਹ ਪੁੱਤਰ ਜਿਹਦੇ ਪਾਸੇ ਨਾਲ ਮਾਂ ਕੜੀਆਂ ਪਾਈਆਂ ਹੋਵੇ, ਉਹ ਨਹੀਂ ਬਚਦਾ ਉਹ ਫਿਰਾਂ ਜਿਹਦੇ ਪਾਸੇ ਨਾਲ ਭੈਣ ਵੀ ਕੈਦ ਹੋਵੇ। ਹਾਜੋ ਜ਼ੈਨੁ ਲਾਬਦੀਨ ਇਮਾਮ ਤੇਰਾ ਹੌਸਲਾ, ਹਾਜੋ ਸੈਯਦ ਸਾਜਦੀਨ ਇਮਾਮ ਤੇਰਾ ਹੌਸਲਾ, ਸੱਜੇ ਵੇਦਾਈ ਫੁੱਫੀਆਂ ਕਹਿ ਦੇਣ,
ਖੱਬੇ ਵੇਦਾ ਹੀ ਮਾਵਾਂ ਕਹਿੰਦੇ ਹਨ, ਸਾਹਮਣੇ ਵੇਦਾ ਹੀ ਛੋਟੀ ਭੈਣ ਦੇ ਹੱਥ 'ਚ ਰੱਸੀਆਂ ਦਾਮਾ ਨੱਪ ਨੱਪ ਕੇ ਦੀ ਸਜਾਦ ਮੈਂ ਥੱਕ ਪਈਆਂ। ਅੱਖੀ ਵੇਦਿਆਂ ਜਨਾਬੇ ਸਜਾਦ ਦਾ ਸਾਰਾ ਪੂਰ ਮੁੱਕ ਗਿਆ। 53 ਮਾਮਲਾ 'ਚ 3 ਰਹਿ ਗਏ, 120 'ਚ 12 ਰਹਿ ਗਈਆਂ, 84-85 ਬੱਚਿਆਂ 'ਚੋਂ 9 ਰਹਿ ਗਏ, ਕਾਲੀ ਦਾੜੀ ਨਾਲ ਲਾਜਾਈ ਚਿੱਟੀ ਹੋ ਗਈ। 3 ਮਾਮਾ ਲੈ ਕੇ ਜਿਹੜੇ ਜਨਾਬੇ ਸਜਾਦ ਕਰਬਲਾ ਦੇ ਬੰਨੇ 'ਤੇ ਆ ਖਲੋਤੇ ਨਾ, ਸ਼ਾਮ 'ਚ ਵਾਪਸੀ 'ਤੇ ਮਤਲਬ ਮੁੜ ਕੇ ਅਦਰ ਅੰਮਾ ਅੰਮਾ ਜੀ ਸਜਾਦ ਅੰਮਾ ਐ ਕਰਬਲਾ ਹੈ, ਮੇਰੇ ਪੁੱਤਰ ਪਹੁੰਚ ਗਏ ਕਰਬਲਾ। ਅੰਮਾ ਪਹੁੰਚ ਗਏ, ਬੜੀਆਂ ਤ੍ਰਿਖੀਆਂ ਲੱਥੀਆਂ ਬੀਬੀਆਂ। ਮੈਂ ਤੂੰ ਪੁੱਛ ਕਿਉਂ? ਇਸ ਵਾਸਤੇ ਕਿ ਜਦੋਂ ਇਹ ਸ਼ਾਮ ਗਈਆਂ ਕਰਬਲਾ 'ਚੋਂ, ਇਹ ਛੋੜ ਗਈਆਂ ਨੇ ਲਾਸ਼ਾਂ, ਬੇਗੋਰੋ ਕਫਨ ਲਾਸ਼ਾਂ, ਭੈਣਾਂ ਭਰਾਵਾਂ ਦੀਆਂ ਲਾਸ਼ਾਂ ਤੋਂ ਗੁਜ਼ਰ ਗਈਆਂ। ਕਿਉਂ ਪੁੱਤਰਾ? ਮਾਵਾਂ ਪੁੱਤਰਾਂ ਦੀਆਂ ਲਾਸ਼ਾਂ ਤੋਂ ਗੁਜ਼ਰ ਗਈਆਂ, ਹੁਣ ਜਿਹੜੇ ਸ਼ਾਮ 'ਚ ਵੱਲੀਆਂ ਹੁਣ ਬਣ ਗਈਆਂ ਮਜ਼ਾਰਾਂ, ਤੁਰੀਆਂ ਬੀਬੀਆਂ। ਬਈ ਮਾਂ ਟੁਰ ਪਈ ਪੁੱਤਰ ਦੀ ਕਬਰ ਠੂਡਾਂ, ਭੈਣ ਟੁਰ ਪਈ ਭਰਾ ਦੀ ਕਬਰ ਠੂਡਾਂ, ਮੁੜ ਕਬਰਾਂ 'ਤੇ ਬਵੀਏ ਮੁੜ ਰੋਵੀਏ। ਉਸਲੇ ਰੋਵਣ ਕਹਿ ਨਾ ਦਿੱਤਾ ਤਾਜ਼ੀਆਨੇ ਮਰਿੰਦੇ ਹਨ, ਹੁਣ ਜ਼ਾਲਿਮ ਨਾਲ ਕੋਈ ਨਹੀਂ, ਹੁਣ ਬਵੀਏ ਐ ਬਾਬਾ ਜੀ ਕਬਰਾਂ 'ਤੇ ਬਵੀਏ, ਮੁੜ ਕੁਝ ਉਹਨਾਂ ਦੀਆਂ ਸ਼ਹਾਦਤਾਂ ਯਾਦ ਕਰੀਏ, ਕੁਝ ਆਪਣੇ ਬਾਜ਼ਾਰ ਦਰਬਾਰ ਯਾਦ ਕਰੀਏ ਅਤੇ ਦੱਸੀਏ। ਇੰਝ ਟੁਰੀਆਂ ਨਾ ਸੈਣ ਸੱਦਿਆ ਸਜਾਦ ਉਰਾ ਨਾ, ਮੇਰੇ ਪੁੱਤਰ ਮੇਰੀ ਗੱਲ ਤਾਂ ਸੁਣ, ਜਿਹੜੇ ਇਮਾਮ ਬਰਗਾਹ ਦੇ ਹੱਥ 'ਚ ਬੈਠੇ ਉਹ ਸੁਣਿਆ ਹੈ ਜ਼ਰੂਰ, ਬਸ ਉਰਾ ਨਾ ਮੇਰੇ ਪੁੱਤਰ ਗੱਲ ਸੁਣ। ਸਜਾਦ ਮੌਲਾ ਹੈ, ਪੁੱਛੋ ਬੀਬੀ ਕੀ ਕੀਤਾ। ਜਨਾਬ ਸਜਾਦ ਦਾ ਸੱਜਾ ਹੱਥ ਨੱਪ ਕੇ ਇਮਾਮ ਹੁਸੈਨ ਅਲੈਹ ਸਲਾਮ ਦੇ ਮਜ਼ਾਰ 'ਤੇ ਰੱਖ ਕੇ ਆਦੀ ਲੈ ਵੀਰ ਆਪਣੀ ਅਮਾਨਤ ਸੰਭਾਲ ਲੈ, ਮੈਂ ਔਖੀ ਹੋਈ ਹਾਂ, ਮੈਂ ਸੌਖੀ ਹੋਈ ਹਾਂ, ਮੈਂ ਤੇਰਾ ਸਜਾਦ ਬਚਾ ਕੇ ਲੈ ਆਈ ਹਾਂ, ਮੈਂ ਸੜਦਿਆਂ ਖੈਮਿਆਂ 'ਚੋਂ ਤੇਰਾ ਸਜਾਦ ਕਣ 'ਤੇ ਚਾਹ ਕੇ ਬਚਾਇਆ, ਬਾਜ਼ਾਰ ਦੀ ਭੀੜ 'ਚ ਪੱਥਰਾਂ ਦੇ ਮੀਂਹਾਂ 'ਚ ਮੈਂ ਤੇਰਾ ਸਜਾਦ ਬਚਾਇਆ, ਉਹ ਜਲਾਦਾਂ ਦੀਆਂ ਤਲਵਾਰਾਂ ਥੱਲੇ ਦੀ ਗਰਦਨ 'ਤੇ ਗਰਦਨ ਰੱਖ ਕੇ ਮੈਂ ਤੇਰਾ ਸਜਾਦ ਬਚਾਇਆ, ਆਪ ਝੋਲੀ ਛੰਡ ਆਈ ਹਾਂ, ਤੇਰੀ ਨਸਲ ਬਚਾ ਆਈ ਹਾਂ। ਹਰ ਬੀਬੀ ਤਾਂ ਟੁਰ ਗਈ ਮਾਂ ਪੁੱਤਰ ਦੀ ਕਬਰ 'ਤੇ, ਭੈਣ ਮੈਥੋਂ ਪੁੱਛੋ ਇਤਨਾ ਮਜਮਾ, ਜਨਾਬੇ ਸਜਾਦ ਕਿਤੇ ਗਏ? ਟੁਰਦੇ ਟੁਰਦੇ ਨਾ ਚਾਚੇ ਗਾਜ਼ੀ ਦੀ ਕਬਰ 'ਤੇ ਆ ਬੈਠੇ, ਇੰਝ ਕਬਰ ਦੇ ਨਾਲ ਲੱਗ ਕੇ ਬਹਿ ਗਏ, ਹੌਲੇ ਬੈਠਦੇ, ਚਾਚਾ ਮੈਂ ਤੇਰਾ ਸਜਾਦ ਹਾਂ, ਚਾਚਾ ਮੈਂ ਤੇਰਾ ਜ਼ੈਨੁਲ ਆਬਦੀਨ ਹਾਂ, ਤੂੰ ਤਾਂ ਆਏ ਨਹੀਂ ਕੀਤੀ ਪੇਰਾ ਦਾ, ਚਾਚਾ ਮੈਂ ਤੇਰਾ ਸਜਾਦ, ਚਾਚਾ ਮੈਂ ਤੇਰਾ ਜ਼ੈਨੁਲ ਆਬਦੀਨ ਹਾਂ। ਮੁੜ ਜਨਾਬ ਸਜਾਦ ਕੀਤੀਆਂ ਦੋ ਦੁਖੀ ਗੱਲਾਂ, ਤੇਰੇ ਸੱਯਦ ਬੈਠੇ ਹੋ, ਤੁਹਾਨੂੰ ਖੂਨ ਦੀ ਕਸਮ ਤੁਸਾਂ ਜ਼ਾਇਆ ਨਾ ਕਰ ਪਵੇ, ਕਬਰ 'ਤੇ ਹੱਥ ਰੱਖ ਕੇ ਦੇ ਚਾਚਾ, ਉਹ ਮੇਰਾ ਅੱਲਾ ਦਾ ਚਾਚਾ, ਉਹ ਮੇਰਾ ਬਹਾਦਰ ਚਾਚਾ, ਚਾਚਾ ਬਿਨ ਬਾਜ਼ੂਆਂ ਦੇ ਘੋੜੇ ਤੁਲਾਉਣਾ ਸੌਖਾ ਹੈ, ਅਤੇ ਫੁੱਫੀਆਂ ਅਤੇ ਮਾਵਾਂ ਨਾਲ ਕਦੀ ਇਸ ਬਾਜ਼ਾਰ ਕਦੀ ਇਸ ਬਾਜ਼ਾਰ ਕਦੀ ਇਸ ਦਰਬਾਰ ਵੰਜਣਾ ਚਾਚਾ ਬਹੁ ਔਖਾ, ਜੇ ਆਂਸੂ ਹੱਲ ਨਹੀਂ ਤਰਿਆ ਤਾਂ ਸਜਾਦ ਮੌਲਾ ਦੀ ਅਗਲੀ ਦੁਖੀ ਗੱਲ ਸੁਣੇ, ਕਬਰ 'ਤੇ ਹੱਥ ਰੱਖ ਕੇ ਚਾਚਾ ਇੱਕ ਵਾਰੀ ਕਬਰ ਤੋਂ ਬਾਹਰ ਆ, ਮੇਰਾ ਸ਼ਹੀਦ ਚਾਚਾ ਇੱਕ ਵਾਰੀ ਕਬਰ ਤੋਂ ਬਾਹਰ ਆ, ਮੈਂ 12 ਬੀਬੀਆਂ ਸ਼ਾਮ 'ਚ ਬਚਾ ਕੇ ਲੈ ਜਾ, ਤੂੰ ਮੈਨੂੰ ਸ਼ਿਆਣ ਕੇ ਦੱਸ ਤੇਰੀ ਭੈਣ ਜ਼ੈਨਬ ਕਿਹੜੀ। ਚਾਚਾ ਸਨ ਸ਼ਾਮ ਖਾ ਗਈ, ਚਾਚਾ ਸਨ ਬਾਜ਼ਾਰ ਖਾ ਗਏ, ਪਦ ਮੁੱਕ ਗਏ। ਮਦੀਨੇ ਆਈਆਂ ਬੈਠੀਆਂ ਕਬਰੇ ਰਸੂਲ 'ਤੇ, ਵੇਖ ਲਓ ਕਿਤਨਾ ਇਕਤਸਾਰ ਕਰ ਲਏ, ਭਾਈ ਕਬਰਾਂ ਆਈਆਂ ਬੈਠੀਆਂ ਰੋਜ਼ੇ ਰਸੂਲ 'ਤੇ। ਅਰਬੀ ਦਾ ਬੀਬੀ ਦਾ ਮਰਸੀ ਹੈ, ਤਰਜਮਾ ਉਰਦੂ ਸ਼ਾਇਰ ਨੇ ਬੜਾ ਦੁਖੀ ਕੀਤਾ, ਕਬਰ ਦੇ ਕੋਲ ਬਹਿ ਕੇ ਬੈਠੇ ਦੀ, ਨਾ ਨਾ ਮੁਝੇ ਮਿਲੋ, ਮੈਂ ਤੇਰਾ ਹੁਸੈਨ ਹੂੰ, ਇਹ ਬੜੀ ਬਦਤ ਹੈ,
ना ना मुझे मिलो, क्यों भाई? मैं तेरा हुसैन हूं। दुआ मिसरा पढ़िया जेड़ा मुतवज्जे बैठे तड़प जाएगा, अदिया ना ना मुझे मिलो, मैं तेरा हुसैन हूं, नवासी तेरी तो शाम के जिंदा में मर गई। ना ना मुझे मिलो, मैं तेरा हुसैन हूं, नवासी तेरी तो शाम के जिंदा में मर गई। अदी नाना आ गईया, आमना कोई नहीं, औखियां सवारियां, औखियां लाड़ियां चाड़ियां, औखे सालिम नालन, नाना उदाई कि दाई जिंदगी मुक वेनी आई, कबारी लभ वेनी आई, आ गईया। पर नाना एक दुख मैं कबर च नहीं भूलना, एक मैंने जन्नत च नहीं भूलना, केड़ा? जेडे ईसा का कलमा पढ़ते हैं वह मैंने चादर देंदे रहन, जेडे तेरा कलमा पढ़ते हैं नेसिया ना लह लेंदे हैं। ओए नाना ईसा का कलमा पढ़ने वाले मैंने चादर देंदे रहे नहीं, तू तो हज ते जाओ, करबला जाओ, वापसी तबरुकात लेके आंदे हो, हज ते जरा जाए जा नमाज ले आंदे, करबला जरा जाए कफन ले आंदा, सजदगाह ले आंदा, शाम जरा चाहे चादर लेके आंदा। बीबी भी तो करबला तो शाम तो होके आई आई, बीबी को तबरुकात की गड्ढ आई, नाने की कबर के नाल बह के बीबी गढ़ खोली, सब तो पहले एक चोला चाया, खून आलूदा कमीज है, 1950 सुराख हैं, सिर ठंडा साहब भरना है, अल्लाह सलामत रखने, इंज करके नाने की कबर ते रखिया, कबर ऐरे ती हल गया थी, है ना ना बस इो कुछ हल ती तो एको चोला डिठे, कबर हली, कबर नाल जमीन हली, आसमान हले, जन्नत हली, फरिश्ते तड़पे माले, क्यामत नहीं आ गई, आवाजे तो ही दाई, क्यामत नहीं, बतूल दिया धिया उजड़ के नाने दी कबर थिया, कबर अल दी डे के रो रो के बैठिया दिए, एक चोला डे के बचड़े ना तेडी कबर हलावे खा गई, ई चोले पाक दी सुरखी नाला, तेरे दिल ते खंजर चला गई, बड़ा दुखी वैने आधी कुल 70 कदम दी, नाना भी थे हर जराब मैं कूं तड़पा गई, मेरा हौसला वेख मैं वल भी नाना तेरे सहारे च जींदी, तड़पते तड़पते बीबी नाने दी कबर ते हथ रखे, रिसालत माम ने थी दे हथां दे निशान डिठे, तुसे ता कीती हाय ते ओ हाय नाना, कबर अली मेरी दी निशान कहनी, ओ जवाब दिता से कौम कबर ते मातम कर दी रस, नाने दी कबर चमके अधिए ए बदले दीन सिखावण दा, बदले दीन सिख विच शाम दे कैदन रहियां, विच बलवाम देवाल खुले कई मील मैं टुर दी। आखरी जुमला, सारे तू साथ दियो, धियां दुख नाने नु नहीं दसेंदियां, धियां दुख बाबे नु नहीं दसेंदियां, धियां दुख मामा नु दसेंदियां, नाने ता कह मेरा हौसला वेख मैं जींदी वल लईयां, तेरे मां दी कबर ते टुरिए कुछ फासले तई बीबी छण पईए, इंज गईए जिवें इमाम हुसैन अली अकबर दी लाश ते गयां, कबर नाल लेटी इंज जिवें मामा कोल धियां सौंदियां, पासा परत गया दी अम्मा धी दा सलाम होवी, हुण मां पुछा निशान कहनी, कबर चौंकी आदि शाम दी कुल तारीख अम्मा मैं गिसनिया ते लिखवाईए, इन कह नहीं आखियां पत्थर मरे ने ए भी आखिर कह दी, जाइए बड़ी तड़पी दिया दिए मैनू खा गया दुखी भर जाया, मेरी जिंदगी शाम गई है, मैं जींदी नहीं तेरी कबर उते, तेरी ज़ैनब मर गए। अल्लाह अल्लाह।